सत्याकाल जी सारियां नूं होप तुसी सारे जने चढ़दी कला छोवोगे। अज है जी 6 पौह 21 दसंबर ते अज दा ओह दिन है जिन्नू रेफर ए वी कीता जांदा कि अज काली रात सी। ते अज मम्मा ने कल जाना हजूर साहब दी यात्रा ली, तां अज असीं मम्मा नूं आए सी हेल्प करन। ते फिर असीं सोचिया कि अज इत्थे ही मम्मा आपां नाल वी डिस्कस करदे हुए 6 पौह दा इतिहास तुहाडे नाल सांझा करदे आं। सो अज ओह दिन है जी जिथे गुरु साहब जी ने अपने परिवार समेत अपने सिंघां समेत आनंदपुर आनंदगढ़ किला छड्डिया सीगा। तो उस तो पहला की होया सीगा, की होया सीगा, उस तो पहला की विचारा रहियां होणगियां, किवें उन्होंने छड्डिया, एंड फाइनली अज ओह दिन आया कि जदों जिथों आपां कहिंदे आ कि ओह दिनां दी शुरुआत हुई जदों परिवार विछड़ गया। ते बुजुर्ग माता जी ने सारे ही अलग हो जाएंगे, एंड इको इतिहास बनना है, इको दा एग्जाम्पल सेट होना है। बट टू नो दैट पहला ही पता होना, आई थिंक पहला पता होना ते फिर होवे उस जर्नी ते जाना ज्यादा डिफिकल्ट, ताई उन्हां नूं गुरु साहिब कहिंदे ओ बड़ा जिगरा हो गया ना कि बंदे नूं पता भी है, गुरु साहिब नूं पता भी है कि इह रिजल्ट एदां दा होण वाला, फिर भी ओ जिगरा रखणा। फिर उन्हां नूं एवी याद आया होएगा कि जदों मैं 9 साल दा सी ते उदों पिता जी चले गए सी मेरे। आपां सोच के देखिए कि जदों माता जी बैठे हुए सी अपने भगती विच, ते उन्होंने भगती करते करते जो उन्होंने एकदम दृश्य उन्होंने सामने आया कि साहबजाद की शहीदी इदा होनी है माता। हाँ, गुरु के महल। हाँ जी, गुरु के महल जो अपने आसन दे विच सारी गल दिख गई कि लाला की शहीदी किदा होनी है। तो गुरु साहब ने बेनती की कि यह शायद शहादत मैं नहीं देख पावगी, ते मैं शरीर छड़ दिनी आ, ते ये जिम्मेवारी माता गुजरी जी निभा सकते ने, उन्होंने सस जिहड़े माता गुजरी जी ने। ते क्योंकि एक माँ का जिगरा जिहड़ा है वो एक बड़ा अलग तरह का जिगरा है जिहदे बारे आपां बयान नहीं कर सकते। ते उन्होंने गुरु साहब नूं कह के अपना शरीर छड़ दिता। ते उस तों बाद उन्हां बच्चियां दी जदों आपां बाबा फतेह सिंह की गल करदे आ, सारे नाल छोटे 1.5-2 साल का विद्वान या इतिहासकार लिखते हैं, उन्होंने उत्थों लैके ये 5-7 साल की जी उम्र की आप गल करते साहबजाद, इस उम्र तक जी उन्होंने सिक्ख्या देनी माता गुजरी वालों। तो इस जंग की जी जी जंग की आप अगले पूरे हफ्ते शहीदी हफ्ते गल कर रहे हैं कि वह जिथे शस्त्र विद्या साहबजादे तैयार किया उत्थे कली शस्त्र विद्या नहीं दिती, उत्थे नाल जी विचार की विद्या भी बड़ी दिती। जंग लग्या होया आनंदगढ़ किले नूं घेरिया होया, ते अज ओह आनंदगढ़ किले दे विच जिहड़ा अगे जिहड़ा प्रस्ताव आ गया कि हुण असीं जंग तुसीं रोक दिओ, साडी अणख बच जाए, ਤੁਸੀਂ ਇੱਥੋਂ ਚਲੇ ਜਾਓ ਤੇ ਸਾਡੀ ਅੱਖ ਬਚ ਜਾਂਦੀ ਹੈ। ਕਿ ਪੂਰੇ ਕਿਉਂਕਿ ਜਿਹੜਾ ਦਿੱਲੀ ਦਾ ਬਾਦਸ਼ਾਹ ਹੋਵੇ ਉਹਨੂੰ ਇੱਦਾਂ ਲੱਗਦਾ ਸੀ ਕਿ 8 ਮਹੀਨੇ ਹੋ ਗਏ ਜਿਹੜਾ ਮੈਂ ਪੂਰੀ ਦੁਨੀਆਂ ਤੇ ਰਾਜ ਕਰ ਰਿਹਾ ਤਾਂ ਮੈਂ ਇੱਕ ਕਿਲਾ ਖਾਲੀ ਨਹੀਂ ਕਰਵਾ ਪਾ ਰਿਹਾ। ਈਗੋ ਤੇ ਗੱਲ ਆ, ਉਹਨੂੰ ਆਪਣੀ ਅਣਖ ਤੇ ਗੱਲ ਆ ਗਈ ਕਿ ਮੇਰੀ ਅਣਖ ਜਾ ਰਹੀ ਹੈ ਕਿ ਇੱਕ ਮੈਂ ਕਿਲਾ ਖਾਲੀ ਕਰਵਾਉਣ ਲਈ ਤੇ ਮੇਰੀਆਂ ਫੌਜਾਂ ਜਿਹੜੀਆਂ ਹੈਗੀਆਂ ਉਹ ਟੈਂਦੀ ਕਲਾ 'ਚ ਜਾ ਰਹੀਆਂ ਨੇ ਤੇ ਉਹ ਪਿੱਛੇ ਮੁੜਨ ਨੂੰ ਤਿਆਰ ਨੇ ਤੇ ਮੇਰੇ ਖਜ਼ਾਨੇ ਖਾਲੀ ਹੁੰਦੇ ਜਾ ਰਹੇ। ਤੇ ਇਸ ਕਰਕੇ ਉਹਨਾਂ ਨੇ ਜਿਹੜੀ ਪ੍ਰਸਤਾਵ ਜਿਹੜਾ ਬਣਾਉਣਾ ਤੇ ਪਹਾੜੀ ਰਾਜੇ ਜਿਹੜੇ ਆ ਉਹ ਵੀ ਆਪਣੇ ਉਹ ਇਕਨੋਮਿਕਲੀ ਜਿਹੜੀਆਂ ਵੀਕ ਹੁੰਦੇ ਜਾ ਰਹੇ, ਤੇ ਉਹ ਹੁਣ ਉਹਨਾਂ ਨੂੰ ਫੌਜਾਂ ਕੋਲ ਦੇਣ ਨੂੰ ਵੀ ਕੁਛ ਨਹੀਂ, ਕਿਉਂਕਿ ਜਿਹੜੇ ਸਾਧਨ ਆ ਉਹ ਵੀ ਖਤਮ ਹੋ ਜਾਂਦੇ, ਜਦੋਂ ਸਾਰਾ ਕੰਮ ਜੰਗ ਦੇ ਉੱਤੇ ਆ ਜਾਂਦਾ ਹੈ ਉਦੋਂ ਸਾਰਾ ਧਿਆਨ ਜੰਗ ਦੇ ਤਾ, ਜਿਹੜੇ ਜੰਗ 'ਚ ਹੈ ਉਹ ਰੋਜ਼ ਨੇਤਾ ਪ੍ਰਤੀ ਉਹਨਾਂ ਦੀ ਫੌਜ ਮਰ ਰਹੀ ਹੈ। ਵੀ ਇੱਕ ਕਿਲਾ ਖਾਲੀ ਕਰਾਉਣਾ ਆਨੰਦਗੜ੍ਹ ਦਾ ਕਿ ਕੋਈ ਬਹੁਤ ਵੱਡੀ ਉਹਨਾਂ ਲਈ ਨਹੀਂ ਸੀ, ਉਹਨਾਂ ਨੂੰ ਸੀ ਵੀ ਅਸੀਂ ਤਾਂ 1-2 ਦਿਨਾਂ 'ਚ ਇਹਨਾਂ ਦਾ ਬੰਦ ਕਰ ਦਾਂਗੇ ਅਤੇ ਅਸੀਂ ਜਿੱਤ ਲਵਾਂਗੇ। ਪਰ ਅੱਜ ਜਦੋਂ ਅਸੀਂ ਇਹ ਪੜ੍ਹਦੇ ਹਾਂ ਕਿ 6-8 ਮਹੀਨੇ ਇੱਕ ਬਹੁਤ ਵੱਡੀ ਗੱਲ ਸੀ ਕਿ ਇੰਨੀਆਂ ਫੌਜ ਨੇ ਘੇਰਨਾ ਅਤੇ ਰੋਜ਼ ਦੀ ਜੰਗ ਹੋਣੀ, ਫਿਰ ਉਹ ਜੰਗ ਦੇ ਵਿੱਚ ਭਾਈ ਕਨੱਈਆ ਜੀ ਵਰਗੇ ਵੀ ਸਿੰਘ ਆਉਣੇ ਅਤੇ ਜਿਹਨਾਂ ਨੇ ਜੰਗ ਦੇ ਵਿੱਚ ਹੋਏ ਜ਼ਖਮੀ ਹੋਇਆਂ ਨੂੰ ਵੀ ਜਲ ਪਾਣੀ ਛਕਾਉਣਾ,
ਤੇ ਅੱਜ ਉਹ ਫੈਸਲਾ ਲੈਣਾ ਕਿ ਅੱਜ ਵੀ ਉਧਰੋਂ ਪ੍ਰਸਤਾਵ ਆਣਾ ਕਿ ਅਸੀਂ ਕਿਲਾ ਛੱਡਣਾ ਤੇ ਉਧਰੋਂ ਉਹ ਪ੍ਰਸਤਾਵ ਸਿੰਘਾਂ ਨੇ ਮੰਨਣਾ ਕਿ ਨਹੀਂ ਮੰਨਣਾ ਜਾਂ ਗੁਰੂ ਸਾਹਿਬ ਨੇ ਮੰਨਣਾ ਤੇ ਅੱਜ ਉਹਦੀ ਸਾਰੀ ਵਿਚਾਰ ਹੋਣ ਤੋਂ ਬਾਅਦ ਤੇ ਜਦੋਂ ਉਹ ਸਿੰਘਾਂ ਦੀ ਬੇਨਤੀ ਸਾਰੀ ਮੰਨ ਕੇ ਜਦ ਕਿ ਗੁਰੂ ਸਾਹਿਬ ਕਹਿ ਚੁੱਕੇ ਹੈ ਕਿ ਅੱਜ ਕਿਲਾ ਆਪਾਂ ਨਾ ਛੱਡੀਏ ਤੇ ਕੁਛ ਸਮੇਂ ਬਾਅਦ ਬਹੁਤ ਚੜ੍ਹਦੀ ਕਲਾ ਹੋਣ ਵਾਲੀ ਹੈ ਪਰ ਸਿੰਘ ਫਿਰ ਵੀ ਇਨਫੋਰਸ ਕਰ ਰਹੇ ਕਿ ਜਦੋਂ ਇਹ ਸਾਡੇ ਕੋਲ ਕੁਰਾਨ ਜਿਹੜੀ ਭੇਜੀ ਗਈ ਹੈ ਉਹਦੇ ਉੱਤੇ ਦਸਤਖਤ ਕੀਤੇ ਨੇ ਔਰੰਗਜ਼ੇਬ ਨੇ ਤੇ ਜਿਹੜਾ ਸਭ ਨਾਲ ਵੱਡਾ ਪਹਾੜੀ ਰਾਜਿਆਂ ਦਾ ਪੁਰੋਹਿਤ ਹੈ ਉਹਨੇ ਆਪਣੇ ਵੱਲੋਂ ਜਿਹੜੀ ਗਾਹ ਤਿਆਰ ਕਰਕੇ ਉਹਦੀ ਜਿਹੜੀ ਕਸਮ ਖਾ ਰਿਹਾ ਇਹ ਜਿਹੜੀ ਪਵਿੱਤਰ ਗੱਲ ਹੈ ਵੀ ਸਾਨੂੰ ਇਹ ਗੱਲ ਮੰਨਣੀ ਚਾਹੀਦੀ ਤੇ ਗੁਰੂ ਸਾਹਿਬ ਨੇ ਵੀ ਕਿ ਦੂਜੇ ਧਰਮ ਦੀ ਗੱਲ ਨੂੰ ਸਾਨੂੰ ਮੰਨਣਾ ਚਾਹੀਦਾ ਕਿ ਉਹ ਨਹੀਂ ਕਰਨਾ ਚਾਹੀਦਾ ਕਿਉਂਕਿ ਗੁਰੂ ਸਾਹਿਬ ਨੇ ਉਹ ਕੀਤਾ ਨਾ ਕਿ ਪਹਿਲਾਂ ਤਾਂ ਜਿੱਥੇ ਆਉਂਦੇ ਆ ਕਹਿੰਦੇ ਜਦੋਂ ਗੁਰੂ ਦੀ ਗੱਲ ਆ ਗਈ ਜਦੋਂ ਕਿਸੇ ਧਰਮ ਦੀ ਗੱਲ ਆਉਂਦੀ ਹੈ ਨਾ ਫਿਰ ਗੁਰੂ ਆਪਣਾ ਆਪ ਦੇਣ ਨੂੰ ਤਿਆਰ ਹੋ ਜਾਂਦਾ ਜਦੋਂ ਤਿਲਕ ਤੇ ਜੰਜੂ ਦੀ ਗੱਲ ਆਈ ਸੀ ਤਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਚਲੇ ਗਏ ਤੇ ਜਦੋਂ ਹੁਣ ਕੁਰਾਨ ਦੀ ਗੱਲ ਆਈ ਹੈ ਤੇ ਕੁਰਾਨ ਦੀ ਗੱਲ ਚ ਗੁਰੂ ਸਾਹਿਬ ਨੇ ਮੰਨਿਆ ਕਿ ਅਸੀਂ ਕਿਲੇ ਨੂੰ ਛੱਡਾਂਗੇ ਦੋਨੋਂ ਚੀਜ਼ਾਂ ਇਕੱਠੀਆਂ ਨੇ ਗਊ ਵੀ ਹੈ ਕੁਰਾਨ ਵੀ ਹੈ ਗੱਲ ਕੀਤੀ ਕੁਰਾਨ ਦੇ ਦੋਨੋਂ ਗੱਲਾਂ ਨੂੰ ਉਹਨਾਂ ਦਾ ਪੂਰਾ ਸਤਿਕਾਰ ਕੀਤਾ ਉਹਨਾਂ ਨੇ ਤੇ ਵੀ ਉਹਦੇ ਪਿੱਛੇ ਅਸੀਂ ਛੱਡ ਦਾਂਗੇ ਹੁਣ ਫੈਸਲਾ ਹੋ ਗਿਆ ਛੱਡਣ ਦਾ ਅਲਟੀਮੇਟਲੀ ਕਿ ਅਸੀਂ ਜਾਣਾ ਤੇ ਗੁਰੂ ਸਾਹਿਬ ਨੇ ਸਾਰੇ ਪਰਿਵਾਰ ਨੂੰ ਇਕੱਠਾ ਕੀਤਾ ਇਕੱਠਾ ਕਰਕੇ ਹੁਣ ਕਿਹੜੀ ਸਥਾਨ ਤੇ ਅਰਦਾਸ ਕਰਨ ਲਈ ਪਹੁੰਚੇ ਸੀਸ ਨਾਲ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਪਿਤਾ ਜੀ ਦਾ ਸੀਸ ਦਾ ਸੰਸਕਾਰ ਹੋਇਆ ਉਸ ਸਥਾਨ ਤੇ ਜਾ ਕੇ ਅਰਦਾਸ ਕੀਤੀ ਹੈ ਕਿਉਂਕਿ ਹੁਣ ਪਤਾ ਹੈ ਕਿ ਪਰਿਵਾਰ ਹੁਣ ਇੱਥੋਂ ਜਦੋਂ ਨਿਕਲੇਗਾ ਕਿਉਂਕਿ ਗੁਰੂ ਸਾਹਿਬ ਜਨ ਜਾਣਾ ਚਾਹੇ ਆਮ ਸੰਗਤ ਸਿੰਘਾਂ ਨੂੰ ਨਹੀਂ ਪਤਾ ਵੀ ਹੁਣ ਇਹ ਪਰਿਵਾਰ ਨੇ ਮਿਲਣਾ ਨਹੀਂ ਹੈਗਾ ਤੇ ਆਗਿਆ ਵੀ ਉੱਥੇ ਜਿੱਥੇ ਪਿਤਾ ਜੀ ਦੀ ਦਾ ਸੀਸ ਦਾ ਸੰਸਕਾਰ ਹੋਇਆ ਉੱਥੇ ਜਾ ਕੇ ਅਰਦਾਸ ਕਰਕੇ ਤੇ ਉੱਥੋਂ ਪਰਿਵਾਰ ਚੱਲਿਆ ਪਾਇਆ ਤੇ ਉੱਥੇ ਵੀ ਇੱਕ ਨਾਲ ਕੰਡੀਸ਼ਨ ਲਾ ਦਿੱਤੀ ਕਿ ਇੱਥੇ ਭਾਈ ਗੁਰਬਖਸ਼ ਸਿੰਘ ਜੀ ਨੂੰ ਜਿਹੜੇ ਉਸ ਟਾਈਮ ਉਹਨਾਂ ਨੂੰ ਸੇਵਾ ਦਿੱਤੀ ਗਈ ਇੱਥੇ ਦੀਵਾ ਬਲਦਾ ਰਹਿਣਾ ਚਾਹੀਦਾ ਕਿ ਤਾਂ ਕਿ ਆਨੰਦਪੁਰ ਸਾਹਿਬ ਖਾਲੀ ਨਹੀਂ ਹੋਇਆ ਵੀ ਕੱਲ ਨੂੰ ਇਹ ਨਾ ਕਹਿਣ ਕਿ ਮੁਗਲ ਵੀ ਅਸੀਂ ਉਜਾੜਤਾ ਤੇ ਅਸੀਂ ਕਬਜ਼ਾ ਕਰ ਲਿਆ ਬੁਝਾਤਾ ਤੇ ਹੁਣ ਇੱਥੇ ਦੀਵਾ ਤੁਸੀਂ ਬਾਲ ਕੇ ਰੱਖਣਾ ਤੇ ਉਹ ਵੀ ਉਹਨਾਂ ਦੀ ਜ਼ਿੰਮੇਵਾਰੀ ਨਿਭਾਈ ਮੈਂ ਦੇਖਦੀ ਸੀ ਜਦੋਂ ਤੁਸੀਂ ਗੱਲ ਕੀਤੀ ਕਿ ਮਾਤਾ ਜੀ ਦੀ ਕਿ ਮਾਤਾ ਜੀ ਨੇ ਕਿਹਾ ਕਿ ਮੈਂ ਨਹੀਂ ਦੇਖ ਪਾਵਾਂਗੀ ਆਪਣੇ ਬੱਚਿਆਂ ਦਾ ਬਟ ਉੱਥੇ ਦੂਜਾ ਰੋਲ ਮਤਲਬ ਜਿਵੇਂ ਆਪਾਂ ਗੱਲ ਕਰਦੇ ਹਾਂ ਕਿ ਸਿੱਖ ਇਤਿਹਾਸ ਵਿੱਚ ਲੇਡੀਜ਼ ਦਾ ਰੋਲ ਜਾਂ ਹੈ ਨਾ ਆਪਾਂ ਕਹਿੰਦੇ ਹਾਂ ਕਿ ਕਿਵੇਂ ਵੂਮਨ ਦਾ ਰੋਲ ਤੇ ਮੈਂ ਦੇਖ ਰਹੀ ਸੀ ਕਿ ਉੱਥੇ ਮਾਤਾ ਗੁਜਰ ਕੌਰ ਜੀ ਕਿ ਮਤਲਬ ਉਹਨਾਂ ਨੇ ਪਹਿਲਾਂ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਭਗਤੀ ਕੀਤੀ ਤੇ ਉਹ ਬਾਹਰ ਬੈਠੇ ਰਹੇ ਕਿ ਉਹਨਾਂ ਦੀ ਭਗਤੀ ਨੂੰ ਕੋਈ ਹੈ ਨਾ ਉਹ ਤਾਂ ਹੀ ਕਹਿੰਦੇ ਕਿ ਇਕੁਅਲੈਂਟ ਚੱਲਦਾ ਹੈ ਕਿ ਅਗਰ ਇੱਕ ਬੰਦੇ ਨੇ ਚੱਲਣਾ ਹੋਏ ਤਾਂ ਨਾਲ ਵੂਮਨ ਦੀ ਸਪੋਰਟ ਜਾਂ ਅਗਰ ਵੂਮਨ ਨੇ ਚੱਲਣਾ ਹੋਇਆ ਤਾਂ ਮੈਨ ਦੀ ਸਪੋਰਟ ਕਿ ਸਾਡੇ ਗੁਰੂ ਸਾਹਿਬ ਨੇ ਆਪਣੇ ਜੀਵਨ ਤੋਂ ਇਹ ਵੀ ਦੱਸਿਆ ਕਿ ਹਰ ਚੀਜ਼ ਵਿੱਚ ਕਿ ਹੁਣ ਮਾਤਾ ਗੁਜਰੀ ਜੀ ਪਹਿਲਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਉੱਥੇ ਜਦੋਂ ਭਗਤੀ ਕਰ ਰਹੇ ਸੀ ਤਾਂ ਉਹ ਬਾਹਰ ਬੈਠੇ ਰਹੇ ਕਿ ਉਹਨਾਂ ਦੀ ਭਗਤੀ ਭੰਗ ਨਾ ਹੋਵੇ ਹੈ ਨਾ ਫਿਰ ਉਹਨਾਂ ਨੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਕਹਿ ਕੇ ਤੁਹਾਡੀ ਸ਼ਹਾਦਤ ਦੀ ਲੋੜ ਹੈ ਤਾਂ ਉਹਨਾਂ ਤੁਹਾਨੂੰ ਜਾਣਾ ਚਾਹੀਦਾ ਉਦੋਂ ਮਾਤਾ ਜੀ ਦੇ ਕਿੰਨਾ ਜਿਗਰਾ ਕੀਤਾ ਹੋਏਗਾ ਕਿ ਹਾਂ ਕੋਈ ਗੱਲ ਨੀ ਕਿਉਂਕਿ ਉਹਨਾਂ ਦੇ ਹਸਬੈਂਡ ਸੀਗੇ ਹੈ ਨਾ ਕਿ ਉਹਨਾਂ ਨੇ ਵੀ ਮਤਲਬ ਇੱਕ ਤਰ੍ਹਾਂ ਬੋਲਣ ਵਾਲਾ ਕੋਈ ਹੋਰ ਸੀ ਬਟ ਨਾਲ ਨਾਲ ਸਪੋਰਟ ਕਰ ਗਿਆ ਫਿਰ ਗੁਰੂ ਸਾਹਿਬ ਨਾਲ ਆਨੰਦਪੁਰ ਉੱਥੇ ਆਨੰਦਗੜ੍ਹ ਕਿਲੇ ਤੱਕ ਆਉਣਾ ਫਿਰ ਅੰਦਰ ਅਗਰ ਆਪਾਂ ਸਿੰਘਾਂ ਦੀ ਗੱਲ ਕਰਦੇ ਕਿ ਸਾਰੇ ਭੁੱਖੇ ਹਨ ਤਾਂ ਮਾਤਾ ਜੀ ਉਸ ਓਲਡ ਏਜ ਵਿੱਚ ਉਹ ਠੰਡ ਸਹਾਰਦੇ ਹੋਏ ਉਹ ਭੁੱਖ ਸਹਾਰਦੇ ਹੋਏ ਤੇ ਉਹ ਸਾਰਿਆਂ ਦੇ ਨਾਲ ਨਾਲ ਦੂਜਿਆਂ ਨੂੰ ਹੌਸਲਾ ਦਿੰਦੇ ਹੋਏ ਕਿਉਂਕਿ ਸਾਰਿਆਂ ਦੀ ਮਾਂ ਇੱਕ ਤਰੀਕੇ ਨਾਲ ਮਾਤਾ ਗੁਜਰ ਕੌਰ ਸੀਗੇ ਉਸ ਟਾਈਮ ਹੈ ਨਾ ਤੇ ਸਾਹਿਬਜ਼ਾਦਿਆਂ ਦੀ ਦਾਦੀ ਜੀ ਹੋਣਾ ਉਹਨਾਂ ਨੂੰ ਹੌਸਲਾ ਦੇਣਾ ਛੋਟੇ ਬੱਚਿਆਂ ਨੂੰ ਡੋਲਣ ਨਹੀਂ ਦੇਣਾ ਫਿਰ ਉਸ ਤੋਂ ਬਾਅਦ ਵੀ ਜਦੋਂ ਐਂਡ ਵਿੱਚ ਆਪਣੇ ਸਾਹਮਣੇ ਆਪਣੇ ਪਰਿਵਾਰ ਨੂੰ ਵਿਛੜਦਿਆਂ ਦੇਖਣਾ ਤੇ ਆਪਣੇ ਪੋਤਿਆਂ ਨੂੰ ਸ਼ਹੀਦ ਹੁੰਦਿਆਂ ਦੇਖਣਾ ਮਤਲਬ ਉਹਨਾਂ ਦਾ ਉਹਨਾਂ ਦੀ ਕਿੰਨੀ ਭਗਤੀ ਹੋਏਗੀ ਤੇ ਉਹਨਾਂ ਦੀ ਕਿੰਨੀ ਉਹ ਸਟਰੋਂਗ ਵਿਲਨੈਸ ਹੋਏਗੀ ਕਿ ਉਹਨਾਂ ਨੇ ਕਦੀ ਮੇਰਾ ਖਿਆਲ ਇਹ ਏਦਾਂ ਨਹੀਂ ਹੈ ਕਿ ਉਹਨਾਂ ਨੇ ਕੰਪਲੇਨ ਕੀਤੀ ਹੋਏ ਜਦੋਂ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੀ ਹੋਇਆ ਤੇ ਕਿੰਨੇ ਸਾਲਾਂ ਬਾਅਦ ਗੁਰੂ ਤੇਗ ਬਹਾਦਰ ਸਾਹਿਬ ਜੀ ਮਿਲੇ ਉਹਨਾਂ ਨੂੰ ਹੈ ਨਾ ਤੇ ਹਰ ਸਾਰੀ ਜ਼ਿੰਦਗੀ ਮੈਨੂੰ ਇਹ ਲੱਗਦਾ ਕਿ ਉਹਨਾਂ ਨੇ ਇਹਦੇ ਵਿੱਚ ਹੀ ਬਈ ਪੇਸ਼ੈਂਸ ਰੱਖ ਕੇ ਤੇ ਗੁਰੂ ਦਾ ਭਾਣਾ ਮੰਨ ਕੇ ਚਾਹੇ ਗੁਰੂ ਤੇਗ ਬਹਾਦਰ ਜੀ ਜਦੋਂ ਆਸਾਮ ਵੱਲ ਗਏ ਆ ਚਾਹੇ ਗੁਰੂ ਤੇਗ ਬਹਾਦਰ ਜੀ ਸੀਸ ਦੇਣ ਗਏ ਆ ਤੇ ਉਹ ਜਿੱਥੇ ਪੇਸ਼ੈਂਸ ਉਹਨਾਂ ਦੀ ਭਗਤੀ ਸਾਰੀ ਉਮਰ ਜੇ ਗੁਰੂ ਸਾਹਿਬ ਵੈਰਾਗ ਸਭ ਤੋਂ ਵੈਰਾਗ ਵਾਲੇ ਗੁਰੂ ਸਾਹਿਬ ਜੇ ਆਪਾਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਕਹਿੰਦੇ ਹਾਂ ਤੇ ਮੈਨੂੰ ਲੱਗਦਾ ਕਿ ਮਾਤਾ ਜੀ ਵੀ ਮਾਤਾ ਗੁਜਰ ਕੌਰ ਜੀ ਵੀ ਸਾਰੀ ਉਮਰ ਨਾ ਤਿਆਰੀ ਕੀਤੀ ਹੈ ਜਿਵੇਂ ਸਰਬੰਸੀ ਵਰਤਾ ਤਾਂ
ਉਹ ਮਾਂ ਦੇ ਵਿੱਚ ਕਿੰਨਾ ਜਿਗਰਾ ਹੋਏਗਾ ਤਾਂ ਮਤਲਬ ਫਿਰ ਉਸ ਤੋਂ ਬਾਅਦ ਹੁਣ ਜਦੋਂ ਆਪਾਂ ਅਨੰਦਪੁਰ ਸਾਹਿਬ ਦੇ ਕਿਲੇ ਦੀ ਗੱਲ ਕਰਦੇ ਹਾਂ ਕਿ ਏਦਾਂ ਨੀ ਹੋਇਆ ਕਿ ਉਹ ਵਾਰਤਾਲਾਪ ਨੀ ਹੋਈ ਹੋਏਗੀ ਨੈਗੋਸ਼ੀਏਸ਼ਨ ਨੀ ਹੋਈਆਂ ਹੋਣਗੀਆਂ ਡੀਲਸ ਨੀ ਹੋਈਆਂ ਹੋਣਗੀਆਂ ਹਨਾ ਤਾਂ ਪਹਾੜੀ ਰਾਜਿਆਂ ਨੇ ਬਾਰ ਬਾਰ ਉਹੀ ਜਿਵੇਂ ਪਾਪਾ ਨੇ ਕਿਹਾ ਮੈਂ ਉਹ ਵੀ ਚੀਜ਼ ਦੇਖੀ ਸੀ ਆਪਾਂ ਕਿ ਰਿਜ਼ਲਟ ਤਾਂ ਸਿਰਫ ਈਗੋ ਦਾ ਹੀ ਹੈ ਨਾ ਖਰਾਬ ਮਤਲਬ ਭਾਵੇਂ ਉਹ ਅੱਜ ਦੇ ਟਾਈਮ ਚ ਹੋਵੇ ਜਿਵੇਂ ਹੁਣ ਵਾਰਸ ਹੁੰਦੀਆਂ ਨੇ ਭਾਵੇਂ ਉਸ ਟਾਈਮ ਕਿ ਰਾਜਿਆਂ ਦੀ ਮੁਗਲਾਂ ਦੀ ਉਹ ਈਗੋ ਅੜੀ ਪਈ ਸੀ ਜਿਵੇਂ ਅਗਰ ਦੇਖੀਏ ਤਾਂ ਉਹਨਾਂ ਨੂੰ ਸ਼ਹੀਦੀਆਂ ਪਾ ਕੇ ਜੇ ਸਿੰਘ ਸ਼ਹੀਦ ਹੋਏ ਜੇ ਬੱਚੇ ਸ਼ਹੀਦ ਹੋਏ ਸਾਹਿਬਜ਼ਾਦੇ ਸ਼ਹੀਦ ਹੋਏ ਉਹਨਾਂ ਨੂੰ ਕੁਛ ਉੱਦਾਂ ਤਾਂ ਨਹੀਂ ਮਿਲਿਆ ਦੂਜੇ ਪਾਸੇ ਦੇਖੋ ਕਿ ਜਿਨ੍ਹਾਂ ਕੋਲ ਅੱਜ ਵੀ ਆਪਾਂ ਨੂੰ ਸਮਝਣ ਦੀ ਲੋੜ ਹੈ ਕਿ ਜਿਨ੍ਹਾਂ ਕੋਲ ਧਰਮ ਹੈ ਜਿਨ੍ਹਾਂ ਕੋਲ ਸੱਤ ਹੈ ਜਿਹੜੇ ਧਰਮ ਦੇ ਰਾਹ ਤੇ ਚੱਲਦੇ ਜਿਹੜੇ ਸੱਤ ਦੇ ਰਾਹ ਤੇ ਚੱਲਦੇ ਆ ਉਹ ਬੜੇ ਸੰਤੋਖੇ ਹੋਏ ਆ ਉਹ ਬੜੇ ਸਹਿਣਸ਼ੀਲ ਹੋਏ ਹੋਏ ਨੇ ਉਹਨਾਂ ਨੂੰ ਦੁਨੀਆਂ ਦੇ ਰਾਜ ਦੀ ਕੋਈ ਪਰਵਾਹ ਨਹੀਂ ਹੈ ਪਰ ਆਪਾਂ ਦੂਜੇ ਪਾਸੇ ਦੇਖੀਏ ਚਾਹੇ ਅੱਜ ਨਾਲ ਕੰਪੇਅਰ ਕਰ ਲਈਏ ਚਾਹੇ ਅੱਜ ਤੋਂ ਪੁਰਾਣਾ 30 ਸਾਲ 35 ਸਾਲ 1984 ਨਾਲ ਕੰਪੇਅਰ ਕਰ ਲਈਏ ਚਾਹੇ ਹੋਰ ਮੋਰਚਿਆਂ ਨਾਲ ਤੈਅ ਕਰ ਲਈਏ ਅਗਰ ਪੰਥ ਦੇ ਵਿੱਚ ਉਹ ਗੁੜਤੀ ਗੁਰੂ ਸਾਹਿਬ ਪਾ ਕੇ ਗਏ ਹੈ ਅੱਜ ਵੀ ਉਹ ਸਿੰਘ ਉਵੇਂ ਹੀ ਤਿਆਰ ਨੇ ਉਵੇਂ ਹੀ ਕੰਮ ਕਰ ਰਹੇ ਨੇ ਗਿਣਤੀ ਚੋਂ ਥੋੜੀ ਹੁੰਦੇ ਨੇ ਉਧਰ ਜਦੋਂ ਦੂਜੇ ਰਾਜੇ ਕਰਦੇ ਹੋਣਗੇ ਗੱਲਾਂ ਕਰ ਉਹ ਕਲਪਦੇ ਰਹੇ ਹੋਣੇ ਸਾਰੀ ਰਾਤ ਫਿਰ ਵੀ ਗੁਰੂ ਸਾਹਿਬ ਨੇ ਇੱਕ ਵੀ ਵਿਸ਼ਵਾਸ ਕਿਉਂਕਿ ਉਹਨਾਂ ਨੇ ਧਰਮ ਦੀ ਤਾਂ ਪੱਤ ਰੱਖਣੀ ਸੀਗੀ ਵੀ ਇਹਨਾਂ ਨੇ ਕੁਰਾਨ ਦੇ ਉੱਤੇ ਸਾਈਨ ਕੀਤੇ ਹੋਏ ਨੇ ਇਹਨਾਂ ਨੇ ਗਊ ਖੜੀ ਕਰਕੇ ਰਸਮ ਕਰਦੀ ਹੋਈ ਹੈ ਪਰ ਲੇਕਿਨ ਭਰੋਸਾ ਫਿਰ ਵੀ ਨਹੀਂ ਸੀ ਉਹਨਾਂ ਨੂੰ ਇਸ ਕਰਕੇ ਉਹਨਾਂ ਨੂੰ ਜਥਿਆਂ ਨੂੰ ਦੋ ਤਿੰਨ ਹਿੱਸਿਆਂ ਚ ਵੰਡਿਆ ਤਾਂ ਕਿ ਜੇਕਰ ਕੋਈ ਆਕਰਮਣ ਹੋ ਵੀ ਜਾਵੇ ਤੇ ਅਸੀਂ ਸੰਭਾਲ ਸਕੀਏ ਤੇ ਉਹ ਫਿਰ ਜਦੋਂ ਇਹ ਨਿਕਲੇ ਨੇ ਤੇ ਕੁਛ ਹੀ ਦੂਰ ਗਏ ਨੇ ਤੇ ਇਹਨਾਂ ਦੇ ਮਨ ਫਿਰ ਬਦਲ ਗਏ ਇਹਨਾਂ ਨੇ ਪਿੱਛੋਂ ਆਕਰਮਣ ਕਰਤਾ ਤੇ ਉਹ ਜਿਹੜੀ ਅਗਵਾਈ ਹੈ ਫਿਰ ਭਾਈ ਬਾਬਾ ਅਜੀਤ ਸਿੰਘ ਜੀ ਨੇ ਕਮਾਂਡ ਨੂੰ ਸੰਭਾਲੀ ਸਾਹਿਬਜ਼ਾਦਾ ਤੇ ਫਿਰ ਉਸ ਤੋਂ ਬਾਅਦ ਭਾਈ ਉਦੇ ਸਿੰਘ ਜੀ ਗੁਰੂ ਸਾਹਿਬ ਕੋਲ ਆਗਿਆ ਲੈ ਕੇ ਉਹ ਯੁੱਧ ਚ ਫਿਰ ਸ਼ਾਮਿਲ ਹੋਏ ਤੇ ਉਹਨਾਂ ਨੇ ਜਾ ਕੇ ਪਿੱਛੇ ਕਮਾਂਡ ਸੰਭਾਲੀ ਤੇ ਸਾਰੇ ਸਿੰਘਾਂ ਦੇ ਜੱਥੇ ਅੱਗੇ ਵੱਧ ਰਹੇ ਨੇ ਤੇ ਪਿੱਛੋਂ ਜਿਹੜਾ ਉਹ ਆਕਰਮਣ ਸਾਂਭ ਰਹੇ ਨੇ ਤਾਂ ਅੱਜ ਜਦੋਂ ਮੈਂ ਪੜ੍ਹ ਰਹੀ ਸੀ ਤਾਂ ਮੈਨੂੰ ਅੱਜ ਇਹ ਨਵੀਂ ਚੀਜ਼ ਪਤਾ ਚੱਲੀ ਕਿ ਮਤਲਬ ਮੈਨੂੰ ਇਹ ਤਾਂ ਪਤਾ ਸੀ ਕਿ ਲੜਦੇ ਸੀਗੇ ਪਿੱਛੇ ਸਿੰਘ ਹੈ ਨਾ ਤੇ ਭਾਈ ਉਦੇ ਸਿੰਘ ਜੀ ਸੀ ਪਰ ਉਹਨਾਂ ਨੇ 50 ਸਿੰਘਾਂ ਨਾਲ ਸਿਰਫ ਮਤਲਬ ਗੁਰੂ ਗੋਬਿੰਦ ਸਿੰਘ ਜੀ ਨੇ ਐਵੇਂ ਨਹੀਂ ਕਿਹਾ ਕਿ 1,25,000 ਸੇ ਇੱਕ ਲੜਾਓ ਮਤਲਬ ਉਹ ਇੰਨੀ ਸ਼ਕਤੀ ਸਿੰਘਾਂ ਚ ਪਾਈ ਕਿ ਕਿੰਨੇ ਲੱਖ ਹੈ ਨਾ ਗਿਣਤੀ ਚ ਫੌਜਾਂ ਸੀਗੀਆਂ ਜੋ ਉਹਨਾਂ ਦੇ ਪਿੱਛੇ ਲੱਗੀਆਂ ਹੋਈਆਂ ਸੀ ਤੇ ਭਾਈ ਉਦੇ ਸਿੰਘ ਜੀ ਸਿਰਫ 50 ਸਿੰਘਾਂ ਨਾਲ ਸੀਗੇ ਤੇ 5 ਘੰਟੇ ਉਹਨਾਂ ਨੇ ਉਹਨਾਂ ਨੂੰ ਰੋਕ ਕੇ ਰੱਖਿਆ ਸਿਰਫ ਮੁਕਾਬਲਾ ਤਾਂ ਉਹ ਬਾਅਦ ਚੋਂ ਵੀ ਕਰਦੇ 5 ਘੰਟੇ ਸਿਰਫ ਰੋਕ ਕੇ ਰੱਖਿਆ ਜਦ ਤੱਕ ਉਹ ਇਹ ਕਿ ਗੁਰੂ ਦੇ ਸਿੰਘ ਉਦੋਂ ਤੱਕ ਮੈਦਾਨ ਨਹੀਂ ਛੱਡਦੇ ਜਦ ਤੱਕ ਹੈ ਨਾ ਸ਼ਹੀਦੀ ਨਾ ਹੋ ਜਾਵੇ ਤਦ ਤੱਕ ਜਦ ਤੱਕ ਉਹਨਾਂ ਦੀ ਸ਼ਹੀਦੀ ਨਹੀਂ ਹੋਈ ਤਦ ਤੱਕ ਉਹਨਾਂ ਨੇ ਪੂਰੀ ਫੌਜ ਨੂੰ ਸਾਂਭ ਕੇ ਰੱਖਿਆ ਕਿ ਉਹਨਾਂ ਦੀ ਕੋਸ਼ਿਸ਼ ਨਹੀਂ ਸੀ ਕਿ ਗੁਰੂ ਜੀ ਪਾਰ ਕਰ ਜਾਣ ਸਰਸਾ ਨਦੀ ਬਟ ਚਲੋ ਉਹ ਤਾਂ ਜੋ ਵੀ ਹੋਇਆ ਬਟ ਮੈਂ ਅੱਜ ਮੈਂ ਕਿਹਾ ਕਿ ਮਤਲਬ ਮੈਂ ਖੁਦ ਦਾ ਸੋਚ ਰਹੀ ਸੀ ਕਿ ਮਤਲਬ ਇੰਨੀ ਪਾਵਰ ਹੋਣੀ ਸਿਚੁਏਸ਼ਨ ਨੂੰ ਦੇਖ ਕੇ ਦੇਖੀਏ ਕਿ ਅੱਗੇ ਵੀ ਤੁਹਾਡੇ ਕੋਲ ਭੱਜਣ ਦਾ ਰਾਹ ਨਹੀਂ ਹੈਗਾ ਪਿੱਛੇ ਤੁਹਾਡੇ ਤੇ ਫੌਜਾਂ ਲੱਗੀਆਂ ਹੋਈਆਂ ਤੇ ਔਰ ਤੁਸੀਂ ਉਧਰੋਂ ਤੁਹਾਡੇ ਕੋਲ ਉਸ ਸਮੇਂ ਅੱਜ ਦਾ ਮੌਸਮ ਹੋਵੇ ਜੋ ਅੱਜ ਠੰਡ ਵੀ ਹੈ ਤੇ ਉਧਰ ਬਰਸਾਤ ਵੀ ਹੋ ਰਹੀ ਹੋਵੇ ਉਸ ਕੰਡੀਸ਼ਨ ਦੇ ਵਿੱਚ ਜਿਹੜੀ ਸਿਚੁਏਸ਼ਨ ਜਿਹੜੀ ਹੈ ਉਹ ਬੜੀ ਜਿਹੜੀ ਮਤਲਬ ਇੱਕ ਸੋਚ ਕੇ ਹੀ ਅੰਦਰੋਂ ਤਸਵੀਰ ਕੰਮਾਂ ਲੱਗ ਜਾਂਦਾ ਵੀ ਇਹ ਇਸ ਤਰ੍ਹਾਂ ਦੀ ਸਿਚੁਏਸ਼ਨ ਨਹੀਂ ਹੋਏਗੀ ਕੰਬਣੀ ਵਾਲਾ ਉਹ ਕਰਨਾ ਹੋਏਗਾ ਤੇ ਉਹਦੇ ਵਿੱਚ ਨਿਕਲਣਾ ਭਾਈ ਉਦੇ ਸਿੰਘ ਜੀ ਦੀ ਆਪਾਂ ਗੱਲ ਕਰ ਰਹੇ ਹਾਂ ਇਹ ਭਾਈ ਮਨੀ ਸਿੰਘ ਜੀ ਦੇ ਸਾਹਿਬਜ਼ਾਦੇ ਆ ਤੇ ਆਪਾਂ ਪੜ੍ਹਿਆ ਵੀ ਭਾਈ ਮਨੀ ਸਿੰਘ ਜੀ ਦੇ ਪਰਿਵਾਰ ਚੋਂ 56 ਸ਼ਹੀਦ ਹੋਏ ਨੇ ਤੇ ਉਹਨਾਂ ਨੇ ਇੰਨੀ ਵੱਡੀ ਇਹ ਕਮਾਂਡ ਜਿਹੜੀ ਹੈ ਸੰਭਾਲ ਕੇ ਰੱਖੀ ਤੇ ਉਹਨਾਂ ਦੇ ਨਾਲ ਭਾਈ ਸੰਗਤ ਸਿੰਘ ਜੀ ਵੀ ਯੋਧੇ ਸ਼ਾਮਲ ਹੋਏ ਤੇ ਫਿਰ ਉਸ ਸਮੇਂ ਜਿਹੜਾ ਹੈਗਾ ਇਹ ਸਾਰਾ ਰਾਤ ਦਾ ਸੀ ਜਿਹੜਾ ਪੂਰਾ ਹੋਇਆ ਸੋ ਅੱਜ ਉਹ ਰਾਤ ਸੀਗੀ ਜੀ ਕਿ ਜਦੋਂ ਗੁਰੂ ਸਾਹਿਬ ਨੇ ਕਿਲ੍ਹਾ ਛੱਡਿਆ
ਤੇ ਪਿੱਛੋਂ ਪਹਾੜੀ ਰਾਜਿਆਂ ਨੇ ਤੇ ਮੁਗਲਾਂ ਨੇ ਆਪਣੀ ਕਸਮ ਨੂੰ ਨਾ ਮੰਨਦੇ ਹੋਏ ਤੇ ਧੋਖਾ ਕਰਦੇ ਹੋਏ ਉਹਨਾਂ ਦੇ ਪਿੱਛੋਂ ਹਮਲਾ ਬੋਲਤਾ ਤੇ ਕੱਲ ਫਿਰ ਉਹ ਕਿਵੇਂ ਜਰਨੀ ਰਹੀ ਤੇ ਇਹਦੇ ਚ ਨਾ ਮੈਂ ਇੱਕ ਚੀਜ਼ ਹੋਰ ਮੈਂਸ਼ਨ ਕਰਨਾ ਚਾਹੂੰਗੀ ਜੋ ਅਸੀਂ ਪੜ੍ਹਿਆ ਸੀ ਇਹ ਪਹਿਲਾਂ ਹੋਇਆ ਸੀਗਾ ਕਿ ਗੁਰੂ ਸਾਹਿਬ ਨੂੰ ਯਕੀਨ ਕਿਉਂ ਨਹੀਂ ਆ ਰਿਹਾ ਸੀਗਾ ਕਿ ਜਦੋਂ ਕਸਮਾਂ ਖਾ ਰਹੇ ਸੀ ਆਪਾਂ ਕਹਿ ਰਹੇ ਹਾਂ ਵਾਰ ਵਾਰ ਕਿ ਗੁਰੂ ਸਾਹਿਬ ਨੂੰ ਪਤਾ ਸੀ ਜਾਂ ਗੁਰੂ ਸਾਹਿਬ ਉਹਨਾਂ ਤੇ ਭਰੋਸਾ ਨਹੀਂ ਕਰ ਰਹੇ ਸੀ ਪਰ ਉਹਨਾਂ ਨੇ ਸਿਰਫ ਸਿੰਘਾਂ ਦੇ ਕਿਉਂਕਿ ਮੈਂ ਇੱਕ ਆਹ ਵੀ ਚੀਜ਼ ਦੇਖੀ ਆਪਾਂ ਕਿ ਜਿਵੇਂ ਗੁਰੂ ਤਾਂ ਗੁਰੂ ਹੈ ਨਾ ਤਾਂ ਆਪਾਂ ਕਹਿੰਦੇ ਹਾਂ ਕਿ ਹੈ ਨਾ ਮਨ 'ਚ ਸਵਾਲ ਆ ਸਕਦਾ ਕਿ ਉਹ ਤਾਂ ਗੁਰੂ ਸੀ ਉਹ ਰੋਕ ਲੈਂਦੇ ਪਰ ਜਦੋਂ ਗੁਰੂ ਸਾਹਿਬ ਨੇ ਅੰਮ੍ਰਿਤ ਦੀ ਦਾਤ ਬਖਸ਼ੀ ਸੀ ਉਦੋਂ ਗੁਰੂ ਸਾਹਿਬ ਨੇ ਸਿੰਘਾਂ ਨੂੰ ਵੀ ਪਾਵਰ ਦਿੱਤੀ ਸੀ ਕਿ ਅਗਰ ਗੁਰੂ ਸਾਹਿਬ ਆਰਡਰ ਦੇ ਸਕਦੇ ਨੇ ਤਾਂ ਜੇ ਸਿੰਘ ਵੀ ਕਹਿਣਗੇ ਤਾਂ ਗੁਰੂ ਵੀ ਮੰਨਦਾ ਹੈ ਅਗਰ ਦੇਖਿਆ ਜਾਏ ਤੇ ਉੱਥੋਂ ਦੀ ਦਿੱਤੀ ਹੋਈ ਸ਼ਕਤੀ ਹੈ ਕਿਉਂਕਿ ਜੇ ਪਤਾ ਸੀਗਾ ਕਿ ਹਾਂਜੀ ਬਾਹਰ ਜਾ ਕੇ ਕੁਛ ਖਰਾਬ ਹੋਣਾ ਪਰ ਕਿਉਂਕਿ ਸਿੰਘ ਇੰਨਾ ਐਮਫਸਾਈਜ਼ ਕਰ ਰਹੇ ਸੀਗੇ ਭਾਵੇਂ ਖਾਣੇ ਦੀ ਘਾਟ ਹੋਣ ਕਰਕੇ ਭਾਵੇਂ ਟਾਇਰਡਨੈਸ ਹੋਣ ਕਰਕੇ ਭਾਵੇਂ ਕੁਛ ਵੀ ਰੀਜ਼ਨ ਹੋਣ ਕਰਕੇ ਭਾਵੇਂ ਉਹਨਾਂ ਨੂੰ ਇਹ ਲੱਗ ਰਿਹਾ ਸੀਗਾ ਕਿ ਯਾਰ ਹੋ ਸਕਦਾ ਹੈ ਪਹਾੜੀ ਰਾਜੇ ਸੱਚ ਬੋਲ ਰਹੇ ਹੋਣ ਹੈ ਨਾ ਪਰ ਗੁਰੂ ਸਾਹਿਬ ਨੇ ਮੇ ਵੀ ਉਹ ਦਿਖਾਇਆ ਕਿ ਨਹੀਂ ਜੇ ਸਿੰਘਾਂ ਜੇ ਸਿੰਘ ਕਹਿਣਗੇ ਤਾਂ ਮੈਂ ਚੱਲਾਂਗਾ ਕਿ ਨੋ ਮੈਟਰ ਭਾਵੇਂ ਫਿਰ ਉਹਦੇ ਨਾਲ ਕਿੰਨਾ ਭਾਰੀ ਨੁਕਸਾਨ ਹੋ ਜਾਏ ਤਾਂ ਮੈਂ ਉਹਦੇ ਚ ਆਹ ਵੀ ਸੋਚ ਰਹੀ ਸੀ ਕਿ ਗੁਰੂ ਸਾਹਿਬ ਨੇ ਸਾਨੂੰ ਬੱਚਿਆਂ ਨੂੰ ਕਿੰਨੀ ਪਾਵਰ ਦਿੱਤੀ ਹੈ ਪਰ ਗੁਰੂ ਸਾਹਿਬ ਨੇ ਨਾ ਟੈਸਟ ਵੀ ਕੀਤਾ ਸੀਗਾ ਸਿੰਘਾਂ ਨੂੰ ਇਹ ਪ੍ਰੂਫ ਕਰਨ ਵਾਸਤੇ ਟੈਸਟ ਵੀ ਕੀਤਾ ਸੀਗਾ ਉਹਨਾਂ ਨੇ ਨਾ ਐਲਾਨ ਕਰਤਾ ਸੀਗਾ ਕਸਮਾਂ ਖਾਣ ਤੋਂ ਪਹਿਲਾਂ ਵਾਲੀ ਇਹ ਜਰਨੀ ਹੈ ਕਿ ਉਹਨਾਂ ਨੇ ਐਲਾਨ ਕਰਤਾ ਸੀਗਾ ਕਿ ਗੁਰੂ ਦਾ ਖਜ਼ਾਨਾ ਹੈ ਨਾ ਕਿ ਗੁਰੂ ਘਰ ਦਾ ਖਜ਼ਾਨਾ ਜਾ ਰਿਹਾ ਤੇ ਉਹਨਾਂ ਨੇ ਕੀ ਕੀਤਾ ਸੀਗਾ ਘੋੜਿਆਂ ਤੇ ਗੁਰੂ ਘਰ ਦਾ ਖਜ਼ਾਨਾ ਪਹਿਲੇ ਨਿਕਲਿਆ ਬਾਕੀ ਫੌਜਾਂ ਪਿੱਛੇ ਆ ਬਾਕੀ ਫੌਜਾਂ ਪਿੱਛੇ ਆਣਗੀਆਂ ਤਾਂ ਜਿਹੜੇ ਇਹ ਲਾਲਚ ਦੇ ਚੱਕਰ ਵਿੱਚ ਫੌਜੀਆਂ ਨੇ ਸਿਪਾਹੀਆਂ ਨੇ ਉਹਨੂੰ ਵੀ ਲੁੱਟ ਲਿਆ ਸੀਗਾ ਤੇ ਉਹਨਾਂ ਨੇ ਬਾਅਦ ਚ ਰਿਅਲਾਈਜ਼ ਕੀਤਾ ਕਿ ਇਹ ਤਾਂ ਸਿਰਫ ਟੈਸਟ ਹੋ ਰਿਹਾ ਸੀਗਾ ਤਾਂ ਉਹਨਾਂ ਨੇ ਕਸਮਾਂ ਚੱਕੀਆਂ ਤੇ ਇੱਕ ਚੀਜ਼ ਮੈਂ ਹੋਰ ਦੱਸਦੀ ਸੀ ਕਿਸੇ ਨੇ ਕਮੈਂਟ ਵਿੱਚ ਪੁੱਛਿਆ ਸੀ ਪਾਪਾ ਉਹਨਾਂ ਨੇ ਪੁੱਛਿਆ ਸੀ ਕਿਉਂਕਿ ਉਹ ਕਲੈਰਿਟੀ ਨਹੀਂ ਹੈ ਕਿ ਪੋਹ ਦੇ ਕਿੰਨੇ ਦਿਨ ਹੁੰਦੇ ਨੇ ਬੇਸਿਕਲੀ ਪੋਹ ਦਾ ਹੁੰਦਾ ਮਹੀਨਾ ਜਿਵੇਂ ਆਪਣੇ ਜਨਵਰੀ ਫੈਬਰੀ ਮਾਰਚ ਹੈ ਇਹਦੇ ਪੰਜਾਬੀ ਕੈਲੰਡਰ ਦੇ ਹਿਸਾਬ ਨਾਲ ਇਹ ਦੇਸੀ ਮਹੀਨਾ ਹੈ ਜੋ ਕਿ 16 ਸੰਗਰਾਂਦ ਤੋਂ ਸ਼ੁਰੂ ਹੋ ਕੇ ਅਗਲੇ ਸੰਗਰਾਂਦ ਦੀ 16 ਤੋਂ ਸ਼ੁਰੂ ਹੋਇਆ ਤੇ ਅੱਗੋਂ 15-16 ਤੇ ਮੇਨ ਉਹੀ 30 ਦਿਨ ਹੀ ਇਹਦੇ ਵਿੱਚ ਵੀ ਇਹ ਜਿਹੜੇ ਆਪਾਂ ਪੋਹ ਦੇ ਦਿਨ ਪੰਦਰਵਾੜਾ ਮੰਮਾ ਤਾਂ ਕਹਿ ਰਹੇ ਸੀ ਕਿ ਆਪਾਂ ਪੰਦਰਵਾੜਾ ਕਰਦੇ ਹੋ ਸ਼ਹੀਦੀ ਪੰਦਰਵਾੜਾ ਹਾਂ ਕਿ ਇਹ ਜਰਨੀ ਹੈ ਜਿਵੇਂ 6 ਪੋਹ ਤੋਂ ਸ਼ੁਰੂ ਹੋ ਗਈ ਤੇ ਇਹ 13 ਪੋਹ ਤੱਕ 13 ਪੋਹ ਤੱਕ ਜਿਹੜੀ ਜਾਂਦੀ ਹੈ ਜਦੋਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋ ਜਾਂਦੀ ਹੈ ਹਾਂ ਤੇ ਉਹ ਟੋਟਲ ਇਹਨੂੰ ਆਪਾਂ 15 ਦਿਨ ਜਿਹੜਾ ਹੈਗਾ ਇਹਨਾਂ ਦਿਨਾਂ ਨੂੰ ਜਿਹੜਾ ਹੈ ਇਸ ਸ਼ਹੀਦੀ ਦੇ ਫਿਰ ਮਾਤਾ ਗੁਜਰੀ ਜੀ ਦੀ ਜਦੋਂ ਹੁੰਦੀ ਹੈ ਛੋਟੇ ਸਾਹਿਬਜ਼ਾਦੇ ਤੋਂ ਬਾਅਦ ਮਾਤਾ ਗੁਜਰੀ ਜੀ ਦਾ ਹੁੰਦਾ ਤਾਂ ਮਤਲਬ ਮੈਂ ਇਹ ਕਲੈਰੀਫਾਈ ਕਰਨਾ ਚਾਹੁੰਦੀ ਸੀ ਕਿ ਹੋ ਸਕਦਾ ਕਿਸੇ ਨੂੰ ਕਲੈਰਿਟੀ ਨਾ ਹੋਏ ਇਹ ਜਿਹੜਾ ਪੋਹ ਹੈ ਇਹ ਮਹੀਨਾ ਹੈ ਜਿਵੇਂ ਆਪਣਾ ਡਿਸੰਬਰ ਦਾ ਮਹੀਨਾ ਸੋ ਕੱਲ੍ਹ ਦਾ ਦਿਨ ਹੈ ਜੀ ਜਦੋਂ ਪਰਿਵਾਰ ਵਿਛੜਦਾ ਹੈ ਅਲੱਗ ਅਲੱਗ ਹੋ ਜਾਂਦਾ ਤੇ ਅੱਗੇ ਕਿਵੇਂ ਕਿਵੇਂ ਉਹਨਾਂ ਦੀ ਸਾਰਿਆਂ ਦੀ ਤਿੰਨਾਂ ਦੀ ਡਿਫਰੈਂਟ ਜਰਨੀ ਰਹਿੰਦੀ ਹੈ ਆਪਾਂ ਕੋਸ਼ਿਸ਼ ਕਰਾਂਗੇ ਕਿ ਜਿਵੇਂ ਇਹ 2 ਦਿਨ ਆਪਾਂ ਕੀਤਾ ਅੱਗੇ ਵੀ ਹੋਰ ਪੜ੍ਹ ਕੇ ਆਈਏ ਤੇ ਹੋਰ ਸਮਝ ਕੇ ਆਈਏ ਤੇ ਤੁਹਾਡੇ ਨਾਲ ਉਹ ਸ਼ੇਅਰ ਕਰ ਪਾਈਏ ਤੇ ਮੈਨੂੰ ਇੱਕ ਚੀਜ਼ ਬਹੁਤ ਵਧੀਆ ਲੱਗੀ ਕਿ ਤੁਸੀਂ ਕੱਲ੍ਹ ਵਾਲੇ ਵਲੋਗ 'ਚ ਕੱਲ੍ਹ ਵਾਲੀ ਵੀਡੀਓ ਵਿੱਚ ਵੀ ਤੁਸੀਂ ਸ਼ੇਅਰ ਕੀਤਾ ਸੀ ਬਹੁਤ ਸਾਰੀਆਂ ਨਵੀਆਂ ਚੀਜ਼ਾਂ ਤਾਂ ਜਿੰਨਾ ਆਪਾਂ ਸ਼ੇਅਰ ਕਰਾਂਗੇ ਓਨਾ ਸਾਡੇ ਸਾਰਿਆਂ ਦੀ ਨੌਲੇਜ ਵਧੇਗੀ ਤਾਂ ਤੁਹਾਨੂੰ ਵੀ ਜੋ ਵੀ ਤੁਹਾਡੀਆਂ ਫੀਲਿੰਗਸ ਨੇ ਜਾਂ ਜੋ ਵੀ ਤੁਹਾਡੇ ਵਿਚਾਰ ਨੇ ਜਾਂ ਫਿਰ ਜੋ ਵੀ ਤੁਹਾਡੀ ਨੌਲੇਜ ਹੈ ਤੁਸੀਂ ਪਲੀਜ਼ ਕਮੈਂਟ ਸੈਕਸ਼ਨ 'ਚ ਸ਼ੇਅਰ ਕਰਿਓ ਦੈਟ ਫੀਲਿੰਗ ਕਿ ਕਿਉਂਕਿ ਗੁਰੂ ਤਾਂ ਸਾਡੇ ਹੀ ਸੀ ਉਹ ਕੁਰਬਾਨੀਆਂ ਵੀ ਸਾਡੇ ਕਰਕੇ ਹੀ ਹੋਈਆਂ ਨੇ ਸੋ ਮੇ ਬੀ ਆਰ ਇਹ ਦਿਨ ਨੇ ਟੂ ਗੈਟ ਦੈਟ ਫੀਲਿੰਗ ਕਿ ਅਸੀਂ ਬਹੁਤ ਰਿਚ ਕਲਚਰ ਤੋਂ ਰਿਚ ਹੈਰੀਟੇਜ ਤੋਂ ਆਏ ਹਾਂ ਇੱਦਾਂ ਨਹੀਂ ਬੋਲਦੇ ਕਿ ਪੰਜਾਬੀ ਕਿੱਥੇ ਵੀ ਖੜ੍ਹੇ ਹੋ ਜਾਂਦੇ ਇੱਦਾਂ ਨਹੀਂ ਬੋਲਦੇ ਕਿ ਲੰਗਰ ਲੱਗੇ ਰਹਿੰਦੇ ਨੇ ਇੱਦਾਂ ਹੀ ਨਹੀਂ ਬੋਲਦੇ ਕਿ ਬਹੁਤ ਜਿਗਰਾ ਕਿਉਂਕਿ ਜਿਹੜੇ ਸਾਡੇ ਗੁਰੂ ਸੀਗੇ ਨਾ ਸਾਡੇ ਜੋ ਲੀਡਰਸ ਨੇ ਉਹਨਾਂ ਨੇ ਸਾਨੂੰ ਝੁਕਣਾ ਸਿਖਾਇਆ ਹੀ ਨਹੀਂ ਉਹਨਾਂ ਨੇ ਸਾਨੂੰ ਕਦੀ ਹਾਰ ਮੰਨਣੀ ਸਿਖਾਈ ਨਹੀਂ ਤੇ ਜਿਹੜਾ ਇਹ ਚੜ੍ਹਦੀ ਕਲਾ ਦਾ ਵਰਡ ਵੀ ਹੈ ਨਾ ਉਹ ਚੜ੍ਹਦੀ ਕਲਾ ਉਹ ਸ਼ੁਕਰ ਉਹ ਇੱਦਾਂ ਹੀ ਹੈ ਕਿ ਉਹਨਾਂ ਨੇ ਆਪਣੇ ਜੀਵਨ ਨਾਲ ਦੱਸਿਆ ਹੈ ਕਿ ਫਿਰ ਕੀ ਹੋ ਗਿਆ ਜੇ ਇਹ ਹੋ ਗਿਆ ਫਿਰ ਕੀ ਹੋ ਗਿਆ ਤਾਂ ਉਹ ਚੱਲੇ ਰਹਿਣ ਦੀ ਭਾਵਨਾ ਚੱਲਦੇ ਰਹਿਣ ਦੀ ਭਾਵਨਾ
ਤੇ ਰੱਬ ਦਾ ਭਾਣਾ ਮੰਨਣ ਦੀ ਭਾਵਨਾ ਤੇ ਸਾਰਾ ਕੁਛ ਕਹਿ ਕੇ ਸਾਰਾ ਕੁਛ ਹੁੰਦੇ ਸਾਰ ਵੀ ਫਿਰ ਵੀ ਇਹ ਕਹਿਣਾ ਕਿ ਭਾਣਾ ਮਿੱਠਾ ਲੱਗੇ ਤੇਰਾ ਉਹੀ ਹੈ ਚੜ੍ਹਦੀ ਕਲਾ ਦੀ ਭਾਵਨਾ ਕਿ ਦੁੱਖ ਤਾਂ ਗੁਰੂ ਦੇ ਜੀਵਨ ਵਿੱਚ ਵੀ ਆਏ ਨੇ ਬਟ ਉਹਨਾਂ ਦਾ ਜੀਵਨ ਇੰਨਾ ਕੁ ਵੱਡਾ ਸੀਗਾ ਉਹਨਾਂ ਦਾ ਅਧਿਆਤਮਿਕ ਲੈਵਲ ਇੰਨਾ ਵੱਡਾ ਸੀਗਾ ਕਿ ਉਹਨਾਂ ਨੂੰ ਉਹ ਦੁੱਖ ਦੁੱਖ ਨਹੀਂ ਲੱਗੇ ਦੁੱਖ ਉਹਨਾਂ ਦੇ ਸਾਹਮਣੇ ਝੁੱਕ ਗਏ ਬਟ ਉਹ ਨਹੀਂ ਝੁੱਕੇ ਉਹਨਾਂ ਦੀਆਂ ਵੈਲਿਊਜ਼ ਨਹੀਂ ਝੁੱਕੀਆਂ ਤਾਂ ਇੱਕ ਬੇਨਤੀ ਮੈਂ ਤੁਹਾਨੂੰ ਸਾਰਿਆਂ ਨੂੰ ਇਸ ਚੈਨਲ ਦੇ ਥਰੂ ਕਰਾਂਗੀ ਇਹਦੇ ਵਿੱਚ ਕੁਛ ਵੀ ਜੇ ਆਪਾਂ 15 ਮਿੰਟ ਦਾ ਵਲੌਗ ਵੀ ਦੇਖਾਂਗੇ ਨਾ ਤੇ ਜੇ ਸਾਡੇ ਬੱਚਿਆਂ ਨੇ ਜਾਂ ਸਾਡੇ ਸਰਕਲ ਨੇ ਸਾਡੀਆਂ ਫਰੈਂਡਸ ਨੇ ਵਿੱਚ ਇਤਿਹਾਸ ਬਾਰੇ ਉਹ ਗੱਲਾਂ ਵੀ ਸਿੱਖ ਲਈਆਂ ਤੇ ਮੀਤ ਪ੍ਰੀਤ ਦਾ ਇਹ ਵਲੌਗ ਬਣਾਉਣ ਦਾ ਜਿਹੜਾ ਇਹਨਾਂ ਨੇ ਵੀੜਾ ਚੁੱਕਿਆ ਕਿ ਅਸੀਂ ਆਪਣੀ ਯੰਗ ਜਨਰੇਸ਼ਨ ਨੂੰ ਇਤਿਹਾਸ ਨਾਲ ਜੋੜੀਏ ਤੇ ਮੈਨੂੰ ਲੱਗਦਾ ਇਹ ਸਫਲ ਹੋ ਜਾਏਗਾ ਤੇ ਜਿੱਥੇ ਬਾਕੀਆਂ ਨੂੰ ਮਿਲੇਗਾ ਸਿੱਖਣ ਨੂੰ ਤੇ ਉੱਥੇ ਇਹਨਾਂ ਨੂੰ ਵੀ ਖੁਸ਼ੀ ਹੋਏਗੀ ਕਿ ਹਾਂ ਅਸੀਂ ਜਿਹੜਾ ਆਪਣੇ ਵੱਲੋਂ ਬੀੜਾ ਚੁੱਕਿਆ ਕਿ ਆਪਾਂ ਇਤਿਹਾਸ ਨਾਲ ਬੱਚਿਆਂ ਨਾਲ ਸ਼ੇਅਰ ਕਰੀਏ ਤੇ ਇਹ ਸਫਲ ਇਹ ਤਾਂ ਵੀ ਹੋਏਗੀ ਤੇ ਇਹਨਾਂ ਨੂੰ ਵੀ ਖੁਸ਼ੀ ਹੋਏਗੀ ਸੋ ਸਾਰੇ ਆਪਣਾ ਧਿਆਨ ਰੱਖਿਓ ਜੀ ਆਪਾਂ ਤੁਹਾਨੂੰ ਮਿਲਾਂਗੇ ਕੱਲ 7:00 ਦੀ ਗੱਲ ਕਰਾਂਗੇ ਟਿਲ ਦੈਨ ਟੇਕ ਕੇਅਰ ਆਫ ਯੋਰਸੈਲਫ ਜੀ ਰੱਬ ਰੱਖਾ ਜੀ